अस्सलाम वालेकुम जी, मैं थोड़ा अपना होस्ट बाबा जी, सेव हिस्टोरिकल प्लेसेस ऑफ पाकिस्तान, सेव गुरुद्वारा एंड टेम्पल्स ऑफ पाकिस्तान, खालसा राज फुटस्टेप्स इन पाकिस्तान और खोरे सच संताली दे। खोरे सच संताली दे जिस वाले भी मैं नोट करने लिए जाना वा, बहुत ज़्यादा सारे लोगों दी अखा जड़ियाँ ने वह नम हो जाए ने, अपने वड्डियां नू याद करके, अपने बजुर्गों नू याद करके, अपने पुरखों नू याद करके बहुत ज़्यादा सारे लोग जिहड़े ने अखों दे विच हंझू लैके आ जाते हैं। संताली का नाम ही कुछ ऐसा सी, पंजाब का बंटवारा ही कुछ ऐसा सी, किसी का कुछ नहीं गया, गया तो दोवां पासे पंजाबियों का गया, बंटवारा होया तो पंजाबियों का होया, किसी का कोई नुकसान नहीं होया, सिर्फ पंजाबी ही उजड़े दोवां पासे, पंजाबी उधर दे उजड़े, पंजाबी इधर दे उजड़े, ख्वाह मुसलमान सी, ख्वाह हिंदू सी, ख्वाह ओ सिख सन, सिर्फ पंजाबियों का ही नुकसान होया। जबकि पंजाब की वंड दे पाकिस्तान दे या हिंदुस्तान दे बनन दे उत्ते नक्शे दे विच पंजाब दी वंड नहीं सी। तीन दिन दे अंदर अंदर जिहड़ा फॉर्मूला चेंज होया और फॉर्मूला चेंज होने तो बाद कई लोग जिहड़े ने लखों कख हो गए और कई कखों आके लख हो गए। जिहड़े लखां तो जाके कख होए उन्हां दे बारे च गल करांगे और उन्हां दे बारे च वी गल करांगे जो कखों लख होए। मेरे सामने बैठे हुए ने राव मोहम्मद गुलजार साहब और बाबा जी बशीर साहब जी, मोहम्मद बशीर बाबा जी जिहड़े ने, मोहम्मद बशीर साहब जिहड़े ने इस पिंड दे वासी ने और इन्होंने अपनियां अखां दे नाल संताली नूं इत्थे गुजरदे देखिया। दूसरे गुलजार जी ने इन्हां दे, राव गुलजार साहब दे जिहड़े पेरेंट्स ने, ये माइग्रेट होके आए से रोहतक तो, रोहतक दे नाल इन्हां दा पिंड सी जी कहनौर तो ये माइग्रेट करके आए सी। उधरों आए तो इधर महाजर कहलाए, ठीक है जी। जिहड़े इत्थों उत्थे गए उत्थे जाके वह महाजर कहलाए, ठीक है जी। उत्थे दे जिहड़े लोग सन वह पक्के महल माड़ियां जड़ियां छड़ के पाकिस्तान आ गए और पाकिस्तान दे अंदर जिहड़े सिख वीर वसदे सन वह पक्के महल बाड़ियां और मुरब्बे और बहुत वड्डियां वड्डियां जगीरां छड़ के ते ओ जा वसे ईस्ट पंजाब दे च। ऐसे तरह की एक स्टोरी लैके मैं फिर एक बार हाज़र होया वा। सरदार प्रीत इंदर सिंह सिद्धू जी जिहड़े ने उन्हां दे जिहड़े दादा जी सन सरदार बूटा सिंह, अगों उन्हां दे दो पुत्तर सन दलीप सिंह और जगीर सिंह। जगीर सिंह दे अगों एक बेटी सी और तीन पुत्तर सन। उन्हां दी एक बेटी जिहड़ी सी उहदा नाम सी इकबाल कौर और बेटे दा नाम सी चरणजीत सिंह, माहिंदर सिंह और मेरे दोस्त जिहड़े ने प्रीत इंदर सिंह जी, इन्हां दे फादर जिहड़े सन बलविंदर सिंह जी सब तो छोटे सन और उन्हां दा जन्म जिहड़ा होया ऐसे घर दे विच होया जिस जगह ते असीं बैठे हाँ। ऐसे घर दे नाल जुड़ियां होईयां यादां ने उन्हां दीआं और काफ़ी कुछ जिहड़ा सी ओह इत्थे छड़ गए। उन्हां दे मुतलक मुख्तलिफ आरा ने कुल मिला के घट्टो घट्ट 12 मुरब्बे जमीन जिहड़ी सी सरदार बूटा सिंह जी दी जिहड़ी ट्रांसफर होई सी अपने पुत्रां नूं और उन्हां दे विच्चों 950 कमां जमीन जिहड़ी सी सरदार जगीर सिंह नूं मिली सी और अगों उन्हां दे तीन बेटियां दे हिस्से दे विच आई सी। यानी कि इस पिंड दे असल जिहड़े वारस सन या मालक सन ओह सी सिद्धू फैमिली। पहले असी गल की सी बजुर्गों के नाल, उन्होंने कुछ थोड़िया जिन्या अपन यादा ताजिया की सी कि भी किस तरह के लोग सन, की सी किस तरह का प्यार सी। हुण मैं गल करना वा जिहड़े माइग्रेटिड, जिहड़े कि उत्थों उत्थे दे मालक और इत्थे दे मुहाजर, उन्होंने उत्थों इत्थे आके की रवैया देखिया, इन्हां दे बजुर्गों ने इन्हां नूं की दस्या। माशाल्लाह इन्हां दी भी दाड़ी चिट्टी हो गई है, इन्हां दी तीसरी नसल जिहड़ी है इत्थे जवान हो रही है। राव साहब थोड़ी जिनी जरा लो पाओ तुसी मैनू, सरदार जगीर सिंह जी जिहड़े ने, अच्छा तुहाडे अपने पहले बजुर्ग थोड़े जिहे दो लफ्ज़ां च साडे उत्थे जिहड़े बजुर्ग आए ते उहनां नूं 8 एकड़ दा 1 एकड़ जमीन मिली, क्योंकि साडा जिहड़ा उत्थे किला सी ना उह 2 यूनिट दा सी। हाँ जी। और लाहौर दा जिहड़ा लाहौर दे एरिए च जो जमीन अलाट हो रही सी उह 16 यूनिट दा 1 एकड़ मिल रहा सी, क्योंकि इत्थे ए दी ए कैटागरी दी जमीन सी और उत्थे किहड़ी कैटागरी सी, ओ सी कैटागरी, सी कैटागरी सी, सर मल्टीप्लाई बाय 3। हां ठीक है जी। नहीं 8 एकड़ जमीन दा 1 एकड़ मिली, यानी कि ओ गैर चाही जमीन सी, लिखाई हुई सी बुजुर्गां ने, लेकिन जमीन अच्छी सी जी जी, लेकिन कागजात दे विच ओ गैर चाही सी और 2 यूनिट दा 1 एकड़ तस्लीम किया जाता सी ते इत्थे ओ 16 यूनिट दा सी ते जिंदे 8 एकड़ जमीन सी उन्होंने 1 एकड़ एक तो यह साडा होया। बाकी उत्थे एक पक्का मकान बनया सी ते इत्थे असूल ए सी वी पक्के नूं पक्का दे दिओ, एक कमरा मिलेगा सिर्फ सर छुपाण वास्ते। उस हवाले नाल ओह फिर फैमिली नूं एक ही मिलया।
ਜਦਕਿ ਇਸ ਘਰ ਦੇ 12 ਤੋਂ 14 ਕਮਰੇ ਸਨ। 12 ਤੋਂ 14 ਕਮਰੇ ਸੀ, ਇਹ ਸਿਰਫ ਇੱਕ ਬੰਦੇ ਦੇ ਸੀ, ਮਤਲਬ ਉਹਦੇ ਜਗੀਰ ਸਿੰਘ ਸਾਹਿਬ ਦੀ ਜਾਂ ਜਗੀਰ ਸਿੰਘ ਦੀ ਸੀ, ਜਾਂ ਦੋ ਚਾਰ ਅਫਰਾਦ ਹੈਗੇ ਸੀ ਟੋਟਲ। ਜੀ ਜੀ। ਅਤੇ ਇਹਦੇ 'ਚ 30 ਦੇ ਕਰੀਬ ਫੈਮਲੀਆਂ ਇੱਥੇ ਰਿਹਾਇਸ਼ ਪਜ਼ੀਰ ਸੀ। ਓ ਅਤੇ ਉਹਦੇ ਤੋਂ ਬਾਅਦ ਉਹ ਚਲੇ ਗਏ ਨੇ, ਬੜੇ ਅੱਛੇ ਤਰੀਕੇ ਨਾਲ ਗਏ ਨੇ, ਲੋਕਾਂ ਦੇ ਨਾਲ ਉਹਨਾਂ ਦਾ ਸਲੂਕ ਸੀ ਅੱਛਾ ਸੀ, ਲੋਕ ਇੱਜ਼ਤ ਕਰਦੇ ਸੀ। ਅਤੇ ਮਤਲਬ ਜਿਹੜਾ ਨਾ ਹੁਣ ਫਿਰ ਆਏ ਨੇ ਇੱਥੇ, ਉਹਨਾਂ ਦੀ ਉਹ ਕਿਤਾਬ ਜਿਹੜੀ ਦੱਸਿਆ ਜਾ ਰਿਹਾ ਕਿ ਗੁਰੂ ਮਹਾਰਾਜ 11ਵੇਂ ਗੁਰੂ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਇੱਥੇ ਰਹਿ ਗਏ ਸਨ, ਔਰ ਇਹਨਾਂ ਵੀਰਾਂ ਨੇ ਬੜਾ ਸਾਂਭ ਕੇ ਬੜੀ ਇੱਜ਼ਤ ਦੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਰੱਖਿਆ ਸੀ। ਉਹ ਕਿਸ ਤਰੀਕੇ ਨਾਲ ਜਿਹੜਾ ਉਹ ਲੈਣ ਵਾਸਤੇ ਸਰਦਾਰ ਜੀ ਇੰਨੀ ਦੂਰੋਂ ਸਿਰਫ ਗੁਰੂ ਮਹਾਰਾਜ ਨੂੰ ਲੈਣ ਵਾਸਤੇ ਆਏ ਸਨ, ਕੀ ਉਦੋਂ ਆਏ ਸੀ ਜੀ? ਸਰਦਾਰ ਸਾਹਿਬ ਅਤੇ ਮੇਰੇ ਵਾਲਦੈਨ ਨੇ ਅਤੇ ਮੇਰੇ ਦਾਦੇ ਨੇ ਉਹਨਾਂ ਨੂੰ ਦੇਖਿਆ ਸੀ ਜੀ। ਉਹ ਸਾਡੇ ਕੋਲ ਹੀ ਆ ਕੇ ਬੈਠੇ ਸੀ, ਐਸੇ ਚਰਪਾਈ 'ਤੇ, ਐਸੇ ਮੰਜੇ 'ਤੇ ਮੇਰੇ ਦਾਦਾ ਜੀ ਨਾਲ ਬੈਠ ਕੇ ਉਹ ਇੱਥੇ ਆਏ। ਅਸੀਂ ਫਿਰ ਉਹਨਾਂ ਨੂੰ ਬੜੇ ਅੱਛੇ ਤਰੀਕੇ ਨਾਲ, ਇੱਜ਼ਤ ਦੇ ਨਾਲ ਉਹਨਾਂ ਦੇ ਹਵਾਲੇ ਕੀਤੀ ਔਰ ਫਿਰ ਉਹ ਚਲੇ ਗਏ। ਅੱਛਾ, ਇੱਥੇ ਜਦੋਂ ਸਾਰੀ ਗੱਲਬਾਤ ਜਿਹੜੀ ਤੁਸੀਂ ਕਹਿ ਰਹੇ ਹੋ, ਕਚਹਿਰੀ ਲੱਗੀ, ਲੋਕਾਂ ਨੂੰ ਪਤਾ ਚੱਲਿਆ ਵੀ ਸਰਦਾਰ ਸਾਹਿਬ ਆ ਗਏ ਨੇ, ਅਤੇ ਉਹ ਮਾਈਆਂ ਅਤੇ ਭੈਣਾਂ ਅਤੇ ਬਜ਼ੁਰਗ ਅਤੇ ਉਹ ਸਾਰੇ ਆ ਗਏ, ਅਤੇ ਉਹ ਕਹਿਣ ਲੱਗੇ ਸਰਦਾਰ ਸਾਹਿਬ ਤੂੰ ਸਾਡੇ ਹੱਥਾਂ ਦਾ ਖਿਲਾਇਆ ਹੋਇਆ ਅਤੇ ਤੈਨੂੰ ਚਿੱਟੇ ਆ ਗਏ ਨੇ। ਇੱਕ ਦੋ ਸਾਲ ਦੇ ਅੰਦਰ ਹੀ ਉਹ ਸੁਣਦੇ ਰਹੇ ਅਤੇ ਉਹ ਕਹਿੰਦੇ ਆ ਰਹੀਆਂ ਕਿੱਥੋਂ ਆ ਗਏ ਮਹਾਜਰ ਨੇ ਤਾਂ ਪਨਾਹਗੀਰ ਨੇ ਕਿਹੜੀ ਕੌਮ ਹੈ ਇਹਨਾਂ, ਵੇ ਕਚਹਿਰੀ ਦਾ ਕੀ ਹਾਲ ਕਰ ਦਿੱਤਾ, ਇੰਨੇ ਬੰਦੇ ਵੜ ਗਏ, ਜੇ ਹੋ ਗਿਆ। ਉਹ ਤਕਸੀਮ ਦੇ ਹਵਾਲੇ ਨਾਲ ਹੋਇਆ ਜੀ। ਉਹ ਸੁਣਦਾ ਰਿਹਾ, ਫਿਰ ਉਹਨਾਂ ਕਿਹਾ ਕਿ ਮਾਈ ਮੈਂ ਕੌਣ ਸੀ ਇੱਥੋਂ ਦਾ? ਉਹਨੇ ਤੂੰ ਸਾਡਾ ਸਰਦਾਰ ਸੀ, ਵਾਲੀ ਸੀ, ਮਾਲਕ ਸੀ ਇੱਥੋਂ ਦਾ, ਅਤੇ ਉਹਨੇ ਕਿਹਾ ਵੀ ਇਹ ਲੋਕ ਵੀ ਉੱਥੇ ਐਵੇਂ ਸੀ ਅਤੇ ਜਿਵੇਂ ਤੁਸੀਂ ਮੈਨੂੰ ਕਹਿ ਰਹੇ ਜੇ ਨਾ ਐਵੇਂ, ਇਹਨਾਂ ਨੂੰ ਵੀ ਲੋਕ ਉੱਥੇ ਮੈਨੂੰ ਵੀ ਐਵੇਂ ਆਉਂਦੇ ਅਤੇ ਚਿੱਟਿਆਂ ਦਾ ਤੁਹਾਨੂੰ ਕੀ ਪਤਾ? ਚਿੱਟਿਆਂ ਦਾ ਤਾਂ ਸਾਨੂੰ ਪਤਾ ਜਾਂ ਇਹਨਾਂ ਨੂੰ ਪਤਾ, ਤੁਸੀਂ ਤਾਂ ਛੋਟਾ ਕੋਠਾ ਛੱਡ ਕੇ ਵੱਡਾ ਕੋਠਾ ਮੰਨ ਲਿਆ, ਡੰਗਰ 4 ਦਿਨ ਰੱਖ ਲਓਗੇ, ਪੈਲੀ 4 ਦਿਨ ਵਾਹ ਲਓਗੇ, ਅਤੇ ਜਾਂ ਇਹਨਾਂ ਤੋਂ ਪੁੱਛੋ ਅਤੇ ਜਾਂ ਸਾਡੇ ਤੋਂ ਪੁੱਛੋ, ਇੰਨੀ ਕੁ ਗੁਫ਼ਤਗੂ ਦੱਸਦੇ ਨੇ ਸਾਡੇ ਬਜ਼ੁਰਗ ਕੀਤੀ ਉਹਨਾਂ ਨੇ, ਔਰ ਇੱਥੋਂ ਫਿਰ ਬਹਿ ਕੇ ਅਤੇ ਇੱਥੋਂ ਹੀ ਫਿਰ ਵਾਪਸ ਚੱਲੇ। ਗੱਲ ਕੀਤੀ ਜਾ ਰਹੀ ਹੈ 47 ਦੇ ਵੰਡ ਬਾਰੋਂ, ਦੱਸਿਆ ਜਾ ਰਿਹਾ ਕਿ ਇੱਧਰੋਂ ਜਿਹੜੇ ਉੱਧਰ ਲੋਕ ਗਏ ਉਹਨਾਂ ਨੂੰ ਪਨਾਹਗੀਰ ਕਿਹਾ ਗਿਆ, ਉਹਨਾਂ ਨੂੰ ਮਹਾਜਰ ਕਿਹਾ ਗਿਆ, ਉਹਨਾਂ ਨੂੰ ਪਾਕਿਸਤਾਨੀਆਂ ਦਾ ਨਾਮ ਦਿੱਤਾ ਗਿਆ ਉੱਥੇ ਜਾ ਕੇ। ਜਿਹੜੇ ਉੱਧਰੋਂ ਇੱਧਰ ਮਹਾਜਰ ਆਏ ਜਾਂ ਜਿਹੜੇ ਉੱਧਰੋਂ ਲੋਕ ਉੱਠ ਕੇ ਆਏ ਅਤੇ ਉਹਨਾਂ ਨੂੰ ਪਨਾਹਗੀਰ, ਮਹਾਜਰ, ਹਿਜਰਤ ਕਰਨ ਵਾਲੇ, ਮੀਨ ਕਿ ਦੋਵਾਂ ਪਾਸੇ ਹੀ ਉਹਨਾਂ ਨੇ ਕਿਹਾ ਇੱਕ ਜਿਹਾ ਹਾਲ ਹੈ, ਤੁਸੀਂ ਤਾਂ ਇੱਥੇ ਹੀ ਰਹਿ ਗਏ ਹੋ, ਤੁਹਾਨੂੰ ਤਾਂ ਕੁਝ ਨਹੀਂ ਪਤਾ ਜਿਹੜਾ ਮੈਂ ਇੱਥੋਂ ਗਿਆ। ਹਾਂ, ਫਿਰ ਜਦੋਂ ਉੱਥੇ ਪਹੁੰਚੇ ਅਤੇ ਉਹਨਾਂ ਨੇ ਕੀ ਕੋਈ ਗੱਲ ਦੱਸੀ ਸੀ ਕਿ ਵੀ ਮੈਂ ਉੱਥੇ ਜਦੋਂ ਪਹੁੰਚਿਆ ਕਿ ਵੀ ਮੈਂ ਤਾਂ ਮਾਲਦਾਰ ਸਾਂ? ਦੱਸਿਆ ਜੀ ਮੈਂ ਉੱਥੇ ਜਾਂਦਾ ਸੀ ਅਤੇ ਪਟਵਾਰੀ ਤਹਿਸੀਲਦਾਰ ਮੈਨੂੰ ਕੋਈ ਇੰਤਕਾਲ ਵਾਸਤੇ ਅਤੇ ਮੈਨੂੰ ਲਿਫਟ ਨਹੀਂ ਸੀ ਕਰਦੇ ਅਤੇ ਮੈਂ ਕਿਸੇ ਪਟਵਾਰੀ ਨੇ ਉਹਨੂੰ ਨਾ ਤਾਨਾਜ਼ਨੀ ਕੀਤੀ ਵੀ ਪਤਾ ਨਹੀਂ ਮਰਲਾ ਇਹਦਾ ਹੈਗਾ ਕਿ ਨਹੀਂ ਹੈਗਾ ਅਤੇ ਬੁਰਾ ਭਲਾ ਕਹਿ ਕੇ ਉਹਨੇ ਉਹ ਜਗੀਰ ਸਿੰਘ ਸਾਹਿਬ ਨੇ ਜਦੋਂ ਸੁਣ ਲਈ ਉਹਦੀ ਗੱਲ ਅਤੇ ਉਹਨੇ ਉਹਨੂੰ ਫਾਇਰ ਮਾਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਫਿਰ ਉਹ ਇੱਥੋਂ ਗੱਡ ਭਰ ਕੇ ਸੁਣਿਆ ਜੀ, ਮਾਲ ਵੀ ਲੈ ਕੇ ਗਏ ਸੀ, ਉਹ ਸੋਨਾ ਚਾਂਦੀ ਜ਼ੇਵਰਾਤ। ਇੱਕ ਗੱਡ ਦੱਸਿਆ ਜਾ ਰਿਹਾ, ਸਿੱਧੂ ਜੀ ਗੱਲ ਨੂੰ ਨੋਟ ਕਰੋ ਕਿ ਤੁਹਾਡੇ ਜਿਹੜੇ ਗ੍ਰੈਂਡਫਾਦਰ ਜਿਹੜੇ ਨੇ ਦਾਦਾ ਜੀ ਸਰਦਾਰ ਜਗੀਰ ਸਿੰਘ ਸਿੱਧੂ ਜੀ ਨੇ ਇੱਥੇ ਦੇ ਪਿੰਡ ਦੇ ਮਾਲਕ ਸਨ, ਜਿਨ੍ਹਾਂ ਦੀ 12 ਮਰਬੇ ਦੇ ਕਰੀਬ ਜ਼ਮੀਨ ਸੀ ਤੁਹਾਡੇ ਖਾਨਦਾਨ ਦੀ। ਦੱਸ ਰਹੇ ਨੇ ਕਿ ਇੱਕ ਗੱਡਾ ਸੋਨੇ ਔਰ ਚਾਂਦੀ ਦਾ ਲੈ ਕੇ ਇੱਥੋਂ ਗਏ ਸੀ। ਤੁਹਾਡੇ ਸ਼ਾਇਦ ਨੌਲੇਜ ਹੋਵੇ ਜਾਂ ਨਾ ਹੋਵੇ, ਲੇਕਿਨ ਇੱਥੇ ਦੇ ਲੋਕਾਂ ਨੂੰ ਅੱਜ ਪਤਾ ਹੈ। ਉਹਦੇ 'ਚੋਂ ਇੱਕ ਇੱਥੋਂ ਉਹਦੇ ਨਾਲ ਰਹਿੰਦਾ ਸੀ ਵਰਿਆਮ ਵੱਟੂ ਨਾਮ ਬੰਦਾ। ਜੀ ਬਿਲਕੁਲ, ਵਰਿਆਮ ਵੱਟੂ ਦੇ ਮਤਲਬ ਗੱਲ ਕਰਾਂਗੇ ਅਸੀਂ। ਉਹ ਤਿੰਨ ਦੋਣੇ ਭਰੇ ਹੋਏ ਚਾਂਦੀ ਦੇ ਰੁਪਈਆਂ ਦੇ, ਤਿੰਨ ਦੋਣੇ? ਹਾਂ ਹਾਂਜੀ। ਲੈ ਕੇ ਅਤੇ ਉਹ ਜੰਗਲ 'ਚ ਸਾਈਡ 'ਤੇ ਹੋ ਗਿਆ, ਫਿਰ ਉਹਨੇ 4 ਦਿਨ ਇੱਥੇ ਯਾਸ਼ੀ ਕੀਤੀ, ਆਪਣੀ ਨੰਬਰਦਾਰੀ ਵਿਖਾਈ, ਕਿਉਂਕਿ ਉਹ ਉਹਦਾ ਪੁਰਾਣਾ ਵਫ਼ਾਦਾਰ ਸੀ ਉਹ ਜਾਣਦਾ ਜੀ। ਉਹਨਾਂ ਨੇ ਇਹਦੇ ਵਿੱਚ ਨਾਮ ਲਿਖਵਾਇਆ ਸਰਦਾਰ ਵਰਿਆਮ ਸਿੰਘ ਦਾ, ਵਰਿਆਮ ਵੱਟੂ। ਵਰਿਆਮ ਵੱਟੂ ਅਸੀਂ ਉਹਦੇ ਹੱਥਾਂ 'ਚ ਖੇਡਿਆ, ਵੇਖਿਆ ਸਾਡੇ ਨਾਲ ਬੜੀ ਉਹਨਾਂ ਦੀ ਤਰਲੁਕਦਾਰੀ ਰਹੀ ਸੀ ਇਹਨਾਂ ਬਜ਼ੁਰਗਾਂ ਤਰ੍ਹਾਂ। ਇਹ ਵੀ ਹੁਣ ਉੱਥੇ ਮੱਛਰਪੁਰ ਹੈਗੇ ਨੇ, ਪਹਿਲੇ ਇੱਥੇ ਹੀ ਰਹਿੰਦੇ ਹੁੰਦੇ ਸੀ। ਇੱਕ ਗੱਲ ਗੌਰ ਕਰਨ ਵਾਲੀ ਹੈ ਵੀਰ ਜੀ, ਤੁਸੀਂ ਨਾਮ ਲਿਆ ਸੀ ਕਿ ਤੁਹਾਡੀ ਜ਼ਮੀਨ ਦਾ ਰੇਖ ਰੇਖ ਜਿਹੜਾ ਸੀ ਵਰਿਆਮ ਵੱਟੂ ਕੋਲ ਸੀ, ਪ੍ਰੀਤ ਇੰਦਰ ਜੀ ਇਹਨਾਂ ਨੇ ਦੱਸਿਆ ਕਿ ਵੀ 3 ਦੇਚ ਕੇ ਚਾਂਦੀ ਦੇ ਭਰੇ ਹੋਏ, ਘੱਟੋ ਘੱਟ 30 kg, ਯਾਨੀ ਕਿ 1 ਮਣ ਦੇ ਕਰੀਬ ਜਿਹੜੀ ਚਾਂਦੀ ਸੀ ਉਸ ਬੰਦੇ ਨੇ ਉਸ ਗੱਡੇ ਦੇ ਵਿੱਚੋਂ ਕੱਢ ਲਈ ਔਰ ਪਾਸੇ ਕਰ ਲਈ। ਉਹ ਜਿਹੜੀ ਕਿ ਪਹਿਲੇ ਉਹਨਾਂ ਤੁਹਾਡੀ ਦੌਲਤ ਸੀ ਉਹ 'ਚੋਂ 30 kg ਅੱਜ ਦੀ ਚਾਂਦੀ ਸਿਲਵਰ ਜਿਹੜਾ ਉਹਨੂੰ ਅਲੈਦਾ ਕਰ ਲਿੱਤਾ। ਔਰ ਇੱਥੇ ਕਿੰਨੇ ਦਿਨ ਫਿਰ ਉਹਨੇ ਬਾਦਸ਼ਾਹ, ਇੱਥੇ ਇਹਨਾਂ ਨੂੰ ਪਤਾ ਜੀ ਬਜ਼ੁਰਗਾਂ ਨੇ 4 ਦਿਨ ਕੀ ਕਰਦਾ ਰਿਹਾ ਉਹ, ਤੁਸੀਂ ਜ਼ਰਾ ਥੋੜ੍ਹਾ ਇਹਨਾਂ ਦੱਸੋ। ਉਹ ਯਾਸ਼ੀ ਕਰਦਾ ਰਿਹਾ, ਕੋਈ ਸ਼ਰੀਕ ਕੀਤਾ
ਕੁਛ ਨਹੀਂ ਬਣਾਇਆ, ਕੁਛ ਨਹੀਂ ਬਣਾਇਆ, ਕੋਈ ਨਹੀਂ ਬਣਾਇਆ, ਕਿਸੇ ਦਾ ਨਹੀਂ, ਕਿਸੇ ਦਾ ਹੱਕ ਮਾਰ ਕੇ ਬੰਦਾ ਪੈਸੇ ਇਕੱਠੇ ਕਰੇ ਤੇ ਫਿਰ ਕੁਛ ਕਰ ਤੇ ਨਹੀਂ ਨਾ ਸਕਦਾ, ਕੰਮ ਆਦੇ ਹੀ ਨਹੀਂ, ਕੰਮ ਆਦੇ ਹੀ ਨਹੀਂ। ਕਿ ਵੀ ਬੇਈਮਾਨੀ ਦਾ ਪੈਸਾ ਸੀ ਨਾ, ਹਾਲਾਂਕਿ ਵਫਾਦਾਰ ਸੀ ਉਹਦਾ ਕੰਮ ਸੀ, 500 700 ਕਿੱਲਾ ਜ਼ਮੀਨ ਦਾ ਸੀ। ਉਹਦੇ ਭਾਵੇਂ 2 ਮਰਬੇ ਲੈ ਲੈਂਦਾ, ਉਹਦੇ ਕੋਲ 3 ਦੇਚ ਕੇ ਸੀ ਉਹ ਚਾਂਦੀ ਦੇ, ਲੇਕਿਨ ਉਹ ਜਿਵੇਂ ਉਹਨੇ ਉਹ ਕੀਤਾ ਸੀ ਉਵੇਂ ਹੀ ਉਹਨੇ ਉਹ ਪੈਲੇ। ਗੱਲ ਕੀਤੀ ਜਾ ਰਹੀ ਹੈ ਹਰਾਮ ਦੀ ਹਰਾਮ ਦੀ ਹੱਟੀ ਕੁੱਤੇ ਗਏ ਚੱਟੀ, ਉਹ ਵਾਲਾ ਹਿਸਾਬ ਹੈ ਕਿ ਕਿਸੇ ਦਾ ਮਾਲ ਐਵੇਂ ਖਾਣਾ। ਔਰ ਨਾ ਮਹਿਲਾ ਚ ਜਿਹੜੇ ਬੰਦੇ ਆਏ ਸੀ ਨਾ ਉਧਰੋਂ, ਹਾਂਜੀ, 7 ਮਰਬਿਆਂ ਦੇ ਮਾਲਕ ਸੀ ਜੀ, ਤੇ ਕੱਖ ਉਹਨਾਂ ਦਾ ਵੀ ਨਹੀਂ ਰਹਿ ਗਿਆ, ਜਿਵੇਂ ਆਈ ਉਵੇਂ ਗਈ। ਅੱਛਾ, ਫਿਰ ਉਸ ਤੋਂ ਬਾਅਦ ਤੁਸੀਂ ਜਦੋਂ ਇੱਥੋਂ ਗਏ ਨੇ, ਸਰਦਾਰ ਹੋਣੀ ਜਦੋਂ ਇੱਥੋਂ ਗਏ ਨੇ, ਤੇ ਕੀ ਆਲਮ ਸੀ ਪਿੰਡ ਦਾ ਕਿ ਲੋਕ ਖੁਸ਼ ਸਨ ਉਹਨਾਂ ਦੇ ਜਾਣ ਤੇ? ਬੜਾ ਚਿਰ ਲੋਕ ਜਿਹੜੇ ਨੇ ਨਾ, ਮਤਲਬ ਜਿਹੜੇ ਸਿਆਣੇ ਚੋਖੇ ਸੀ, ਕਬੀਲਾ ਬਣਿਆ ਹੋਇਆ ਸੀ, ਅੱਖੇ ਵਿਚਾਰੇ ਰਾਤ ਨੂੰ ਆਪਦਾ ਝੱਟ ਰੋ ਲੈਣਾ, ਇਹ ਹਾਲ ਸੀ, ਰੋਂਦੇ ਸੀ ਰਾਤੀ ਖਿਦਮਤ ਕਰਦੇ ਸੀ, ਜ਼ਮੀਨਾਂ ਨੂੰ ਸੰਭਾਲਦੇ ਸੀ, ਪਾਣੀ ਲਾਣਾ, ਕਾਸ਼ਤਕਾਰੀ ਕਰਨੀ। ਅੱਛਾ, ਉਹ ਜਿਹੜੇ 2 ਲਵਾਰ ਸਨ ਉਹਨਾਂ ਦਾ ਜ਼ਿਕਰ ਕੀਤਾ ਸੀ ਮੈਂ, ਕਿ ਵੀ ਉਹ ਜਿਹੜੇ ਲਵਾਰ ਸਨ ਉਹ ਦੱਸਦੇ ਨੇ ਕਿ ਵੀ ਮੇਰੇ ਅੱਬਾ ਜੀ ਦੇ ਦੋਸਤ ਨੂੰ ਇੱਥੇ ਇਹਨੂੰ ਲਿੰਬਦੇ ਸੀ, ਛੱਤਾਂ ਉੱਤੋਂ ਕੱਚੀਆਂ ਸੀ, ਯਾਨੀ ਡਬਲ ਟਾਇਲ ਨਹੀਂ ਸੀ ਲੱਗੀ, ਠੀਕ ਹੈ, ਅਤੇ ਲੰਬਾਈ ਕਰਦੇ ਸੀ, ਅਤੇ ਜਾਂ ਮਤਲਬ ਕੋਈ ਕੰਮ ਵਾਸਤੇ ਬਾਹਰ ਉੱਥੇ ਆ ਜਾਣਾ, ਮਿੱਟੀ ਉਹ ਗੂੰਦ ਕੇ ਨਾ, ਅਤੇ ਉਹ ਫਿਰ ਲਿੰਬਦੇ ਸੀ ਬੰਦੇ, ਅਤੇ ਉਹ ਬਾਬਾ ਕੰਮਾਂ ਦੱਸਦਾ ਸੀ ਕਿ ਜਿਹੜਾ ਹੈ ਨਾ, ਜਦੋਂ ਮੈਂ ਛੱਤਾਂ ਲਿੰਬਣ ਵਾਸਤੇ ਮੈਂ ਆਇਆ ਨਾ ਇੱਥੇ, ਹਾਂਜੀ, ਅਤੇ ਮੈਂ ਸੀ ਛੋਟਾ, ਹਾਂਜੀ, ਅਤੇ ਮਸਲਮ ਮੰਗਾਰ 'ਤੇ 12 ਜਾਂ 15 ਬੰਦੇ ਲੱਗੇ ਨੇ, ਯਾਰ ਯਾਰ ਭਾਈ ਬਾਹਰ ਚਲਾ ਜਾ ਤੇਰੀ ਮਿਹਰਬਾਨੀ, ਬੜੀ ਗੱਲ ਹੁੰਦੀ ਜ਼ਰੂਰੀ ਜੀ ਜੀ। ਅਤੇ ਉਹਨਾਂ ਸਰ ਉਹ ਲਿੰਬ ਰਹੇ ਸੀ, ਅਤੇ ਉਹ ਮਾਈ ਜਿਹੜੀ ਮਾਈ ਸਾਹਿਬਾ ਸੀ ਨਾ, ਇਹਨਾਂ ਦੀ ਬੀਵੀ ਸੀ ਜੀ ਜੀ, ਉਹਨੇ ਉਹਨੂੰ ਛੋਟਾ ਸਮਝ ਕੇ ਨਾ ਬੁਲਾ ਲਿਆ, ਉਹਨੇ ਇੱਧਰ ਆ ਕੇ ਕੰਮਿਆ, ਅਤੇ ਇਹਦੇ ਅੰਦਰ ਨਾ ਇੱਕ ਲੱਕੜੀ ਦੀ ਇੱਥੇ ਪਈ ਹੋਣੀ ਹੈ ਸ਼ਾਇਦ, ਮੈਨੂੰ ਪਿਸ਼ਾਬ ਵੀ ਬਹੁਤ ਜ਼ਿਆਦਾ ਆਇਆ ਹੋਇਆ, ਤੇ ਮੈਂ ਡਰਦਾ ਉਹਨੂੰ ਮਾਈ ਨੂੰ ਆਖੇ ਵੀ ਨਾ ਵੀ ਮੈਨੂੰ ਪਿਸ਼ਾਬ ਆਇਆ ਸੀ। ਇੱਕ ਦੂਜੇ ਉਹਨੇ ਕਿਹਾ ਵੀ ਜਿਸ ਵੇਲੇ ਲਿੰਬ ਲੁੰਬ ਕੇ ਛੱਤ ਬੰਦੇ ਵਿਹਲੇ ਹੋ ਗਏ, ਅਤੇ ਉਦੋਂ ਇੱਕ ਮਤਲਬ ਰੋਟੀ ਦਾ ਆਇਆ ਸੀ ਵੀ 1 ਗੁੜ ਦੀ ਰੋੜੀ ਅਤੇ 2 ਰੋਟੀਆਂ ਅਤੇ ਲੱਸੀ ਲੁੱਸੀ, ਇੱਕ ਮਤਲਬ ਫੀ ਬੰਦਾ, ਹਾਂਜੀ, ਅਤੇ ਉਹ ਰੋਟੀਆਂ ਜਦੋਂ ਦਿੱਤੀਆਂ ਨਾ, ਅਤੇ ਉਹ 1 ਬੰਦੇ ਦੀ ਰੋਟੀ ਵੱਧ ਗਈ, ਹਾਂਜੀ, ਉਹਨੇ ਕਿਹਾ ਯਾਰ ਕਿਹੜਾ ਬੰਦਾ ਹੈ ਉਹ, ਨਾ ਲੈਣ ਜੀ ਮੈਂ ਫਲਾਣਾ, ਉਹ ਹੀ ਕਹਿੰਦਾ ਮੈਂ ਸਰਦਾਰ ਜੀ ਮੈਂ ਤਾਂ ਹੈਗਾ, ਕਹਿੰਦਾ ਕੰਮਾਂ ਕਿਸੇ ਦੀ ਜ਼ਿੰਦ 'ਚ ਨਾ ਰਹੇ, ਕੰਮਾਂ ਨਹੀਂ, ਕਹਿੰਦਾ ਉਹ ਜਿਸ ਵੇਲੇ ਵੱਧ ਗਈ ਅਤੇ ਉਹਨੇ ਕਿਹਾ ਯਾਰ, ਕਾਫੀ ਦੇਰ ਬਾਅਦ ਕਿਸੇ ਨੇ ਕਿਹਾ ਉਹਨੇ ਸਰਦਾਰ ਸਾਹਿਬ ਕੰਮਾਂ ਕੋਲ ਨਹੀਂ ਹੈਗਾ, ਉਹਨੇ ਕਿਹਾ ਉਹ ਕਿੱਥੇ ਲੁਕਿਆ ਹੋਇਆ ਕੰਮ ਚੋਰ ਹੈਗਾ, ਉਹ ਇੱਕ ਬੰਦੇ ਨੇ ਫਿਰ ਦੱਸਿਆ ਕਿ ਉਹਨਾਂ ਦਾ ਬੀਬੀ ਜੀ ਨੇ ਆਵਾਜ਼ ਮਾਰੀ ਸੀ ਅਤੇ ਉਹ ਘਰ ਅੰਦਰ ਚਲਾ ਗਿਆ ਸੀ ਜੀ ਜੀ, ਅਤੇ ਉਹ ਉੱਥੋਂ ਦੱਸਦੇ ਨੇ ਆਇਆ ਅਤੇ ਆ ਕੇ, ਅਤੇ ਉਹ ਉਹਨਾਂ ਦੀ ਜਿਹੜੀ ਵਾਈਫ ਸੀ ਨਾ, ਉਹ ਇੱਥੇ ਇੱਕ ਬੂਹਾ ਹੁੰਦਾ ਸੀ, ਅੱਛਾ, ਪਤਲੀ ਸਟੋਰੀ 'ਤੇ, ਠੀਕ ਹੈ, ਇੱਥੇ ਜਿੱਥੋਂ ਆਪਾਂ ਇੰਟਰ ਹੋਏ ਆ ਨਾ, ਹਾਂਜੀ, ਇਹਦੇ ਉੱਤੇ ਉਹ ਉੱਥੇ ਖੜੀ, ਉਹਨੂੰ ਵੀ ਪਤਾ ਵੀ ਮੈਂ ਸਰਦਾਰ ਸਾਹਿਬ ਦੀ ਇਜਾਜ਼ਤ ਤੋਂ ਬਗੈਰ ਇਹਨੂੰ ਬੁਲਾਇਆ, ਸ਼ਾਇਦ ਆ ਕੇ ਬੱਚੇ ਨੂੰ ਕੋਈ ਕਵੇ ਕੁਵੇ ਨਾ, ਤੇ ਉਹ ਕਹਿੰਦਾ ਬਾਬਾ ਕੰਮਾਂ ਦੱਸਦਾ ਵੀ ਜਿਸ ਵੇਲੇ ਉਹ ਆਇਆ ਨਾ, ਤੇ ਉਹਨੇ ਪਹਿਲੇ ਹੀ ਕਹਿ ਦਿੱਤਾ ਕਿ ਇਹਨੂੰ ਮੈਂ ਬੁਲਾਇਆ ਸੀ, ਹਾਂਜੀ, ਤੇ ਉਹਨੇ ਤਾਂ ਬੜੇ ਗਰਮ ਹੋਏ, ਬੜੇ ਗੁੱਸੇ ਹੋਏ, ਬੀਬੀ ਕਿਉਂ ਇਹਨੂੰ ਬੁਲਾਇਆ, ਬੀਬੀ ਜੀ ਨੂੰ, ਬੀਬੀ ਜੀ ਨੂੰ, ਤੇ ਕਹਿੰਦਾ ਮੈਨੂੰ ਕਹਿੰਦਾ ਇਸ਼ਾਰੇ ਨਾਲ ਚੱਲ ਉੱਥੇ ਰੋਟੀ ਖਾ, ਕਹਿੰਦਾ ਜੀ ਮੈਨੂੰ ਤਾਂ ਪਿਸ਼ਾਬ ਵੀ ਭੁੱਲ ਗਿਆ, ਰੋਟੀ ਵੀ ਭੁੱਲ ਗਈ, ਤੇ ਮੈਂ 3 ਦਿਨ ਸਰਦਾਰ ਸਾਹਿਬ ਦੇ ਸਾਹਮਣੇ ਨਹੀਂ ਆਇਆ, 3-4 ਦਿਨ, ਵੀ ਕਿਤੇ ਮੈਨੂੰ ਨਾ
ਕੁਝ ਆਖੇ ਨਾ ਇੰਨਾ ਸੀ ਮਤਲਬ ਹਯਾ ਕਰਦੇ ਸੀ ਦਬਦਬਾ ਰਿਹਾ ਇੰਨਾ ਸੀ ਇੰਨਾ ਹਯਾ ਸੀ ਇੱਕ ਦੂਜੇ ਉਹ ਤਾਂ ਇੱਕ ਕੁਨਬਾ ਬਣਿਆ ਹੋਇਆ ਸੀ ਮਤਲਬ ਉਹਦਾ ਇੱਕ ਖਾਨਦਾਨ ਸੀ ਗੋ ਕੇ ਮਜ਼ਹਬ ਦੂਸਰਾ ਸੀ ਮਤਲਬ ਕੌਮ ਦੂਸਰੀ ਸੀ ਲੇਕਿਨ ਉਹ ਆਪਸ ਦੇ ਵਿੱਚ ਇੰਨੇ ਕੁ ਲਾਜ਼ਮੋ ਮਨਜ਼ੂਬ ਹੋਏ ਹੋਏ ਸੀ ਕਿ ਉਹਨਾਂ ਤੋਂ ਬਗੈਰ ਸਰਦਾਰ ਸਾਹਿਬ ਦਾ ਕੰਮ ਨੀ 950 ਘੁਮਾਉਣ ਨੂੰ ਸੰਭਾਲਣਾ ਹਾਂਜੀ ਬਿਲਕੁਲ ਹੁਣ ਤਾਂ ਟਰੈਕਟਰ ਨੇ ਉਦੋਂ ਤੇ ਟੱਕੇ ਨਾਲ ਬੰਦਿਆਂ ਨਾਲ ਚੱਲਣੇ ਤੇ ਬੰਦੇ ਬੰਦਿਆਂ ਦੀ ਜ਼ਰੂਰਤ ਹੁੰਦੀ ਅੱਛਾ ਤੁਸੀਂ ਦੱਸ ਰਹੇ ਸੀ ਕਿ ਤੁਸੀਂ ਵੀ ਇਹਨਾਂ ਦੇ ਰਕਬਿਆਂ 'ਚ ਆ ਕੇ ਬੈਠੇ ਹੋ ਤੁਸੀਂ ਦੱਸਿਆ ਕਿ ਵੀ ਸਾਨੂੰ ਵੀ ਜਿਹੜੀ ਜ਼ਮੀਨ ਜ਼ਮੂਨ ਹੈ ਇਹਨਾਂ ਵਾਲੀ ਹੀ ਹੈ ਤੁਹਾਡੇ ਕੋਲ ਤੁਸੀਂ ਕੋਈ ਦੱਸਿਆ ਸੀ ਕਿ ਵੀ ਤੁਹਾਡੇ ਕੋਲ ਵੀ ਜਿਹੜੀ ਜਗ੍ਹਾ ਫਿਰ ਹਾਜ਼ਰ ਹੋਵਾਂਗਾ ਕਿਸੇ ਹੋਰ ਖੁਰੇ ਸੱਚ ਦੇ ਨਾਲ ਕਿਸੇ ਹੋਰ ਖਾਲਸਾ ਫੁੱਟਸਟੈਪਸ ਨੂੰ ਲੈ ਕੇ ਆਵਾਂਗਾ ਐਸੀ ਸਟੋਰੀ ਮੇਰੇ ਵੀਰ ਸਰਦਾਰ ਪ੍ਰੀਤ ਇੰਦਰ ਸਿੰਘ ਸਿੱਧੂ ਜੀ ਦੀ ਉਹਨਾਂ ਦੇ ਦਾਦਾ ਜੀ ਪਰਦਾਦਾ ਜੀ ਸਰਦਾਰ ਬੂਟਾ ਸਿੰਘ ਜੀ ਔਰ ਉਹਨਾਂ ਦੇ ਦਾਦਾ ਜੀ ਸਰਦਾਰ ਜਗੀਰ ਸਿੰਘ ਜੀ ਦੀ ਦੇਖੋ ਸਰਦਾਰ ਜਗੀਰ ਸਿੰਘ ਜੀ ਨੂੰ ਲੋਕ ਅੱਜ ਇੱਥੇ ਬੜੇ ਵੀ ਅਦਬ ਔਰ ਇਹਤਰਾਮ ਦੇ ਨਾਲ ਨਾਮ ਜਾਣਦੇ ਨੇ ਮੇ ਬੀ ਈਸਟ ਪੰਜਾਬ ਦੇ ਅੰਦਰ ਨੂੰ ਲੋਕ ਉਹਨਾਂ ਨਾ ਜਾਣਦੇ ਹੋਣ ਲੇਕਿਨ ਉਹਨਾਂ ਦੇ ਪੁਰਖਾਂ ਦੇ ਪਿੰਡ ਦੇ ਵਿੱਚ ਜਿੱਥੇ ਉਹਨਾਂ ਦੀ ਮਿੱਟੀ ਹੈ ਜਿਸ ਮਿੱਟੀ ਦੇ ਉਹ ਮਾਧੋ ਸਨ ਉਸ ਮਿੱਟੀ ਦੇ ਲੋਕ ਉਹਨਾਂ ਦੇ ਬਾਰੇ 'ਚ ਕੀ ਗੱਲਾਂ ਕਰ ਰਹੇ ਨੇ ਔਰ ਕੀ ਕੁਛ ਉਹਨਾਂ ਨੇ ਸੁਣ ਰੱਖਿਆ ਹੈ ਇਹ ਬਣ ਗਿਆ ਇਤਿਹਾਸ ਦਾ ਇੱਕ ਹਿੱਸਾ ਇਹ ਬਣ ਗਿਆ ਇੱਕ ਹਿਸਟਰੀ ਦਾ ਵਰਕਾ ਲੇਕਿਨ ਸਰਦਾਰ ਜੀ ਇਹ ਨਾ ਸਮਝਣਾ ਕਿ ਤੁਹਾਨੂੰ ਇੱਥੇ ਦੇ ਲੋਕਾਂ ਨੇ ਭੁਲਾ ਦਿੱਤਾ ਤੁਹਾਨੂੰ ਲੋਕਾਂ ਨੇ ਭੁਲਾਇਆ ਨਹੀਂ ਤੁਸੀਂ ਅੱਜ ਵੀ ਉਹਨਾਂ ਦੇ ਚੰਗੇ ਸ਼ਬਦਾਂ ਦੇ ਵਿੱਚ ਹੋ ਔਰ ਤੁਸੀਂ ਤੁਹਾਨੂੰ ਦੁਨੀਆ ਅੱਜ ਵੀ ਅੱਛੇ ਅੱਖਰਾਂ ਦੇ ਨਾਲ ਯਾਦ ਕਰ ਰਹੀ ਹੈ ਤਾਂ ਹੀ ਤਾਂ ਇੰਨੀਆਂ ਸੋਹਣੀਆਂ ਸੋਹਣੀਆਂ ਗੱਲਾਂ ਮੈਂ ਰਿਕਾਰਡ ਕਰਨ ਲਈ ਇਸਲਾਮਾਬਾਦ ਤੋਂ 8 ਘੰਟੇ ਦੀ ਡਰਾਈਵ ਕਰਕੇ ਵਨ ਸਾਈਡ ਅਤੇ ਮੈਂ ਪਹੁੰਚਿਆ ਵਾਂ ਪਿੰਡ ਬੁਧੋਕੀ ਔਰ ਤੁਸੀਂ ਦੇਖ ਰਹੇ ਹੋ ਖਾਲਸਾ ਦੇ ਨਾਂ 'ਤੇ ਬੁੱਧੋ ਅਤੇ ਪਾਗੋ ਇਹ ਦੋ ਇਹਨਾਂ ਦੀਆਂ ਅਮਸ਼ੀਰਾਂ ਸਨ ਇਹ ਤੁਸੀਂ ਥੋੜ੍ਹਾ ਜਿਹਾ ਦੱਸ ਰਹੇ ਸੀ ਕਿ ਵੀ ਇਹ ਇਹ ਜਿਹੜੀਆਂ ਦੋ ਸਿਸਟਰਸ ਨੇ ਇਹਨਾਂ ਦੀਆਂ ਸਰਦਾਰ ਜਗੀਰ ਸਿੰਘ ਜੀ ਦੀਆਂ ਬੂਟਾ ਸਿੰਘ ਦੀਆਂ ਦੋ ਭੈਣਾਂ ਉਹਨਾਂ ਦੀਆਂ ਮਤਲਬ ਬਜ਼ੁਰਗਾਂ ਨੇ ਕਿਸੇ ਦੀਆਂ ਦੋ ਭੈਣਾਂ ਦੇ ਨਾਂ 'ਤੇ ਪਿੰਡ ਨੇ ਇੱਕ ਭੈਣ ਦਾ ਨਾਮ ਬੁੱਧੋ ਸਿੰਘ ਬੁੱਧੋ ਸੀ ਅਤੇ ਬੁੱਧੋ ਕੀ ਬਣ ਗਿਆ ਹਾਂਜੀ ਉਹ ਭਾਗੋ ਸੀ ਅਤੇ ਉਹ ਭਾਗੋ ਕੀ ਬਣ ਗਿਆ ਭਾਗੋ ਕੀ ਔਰ ਬੁੱਧੋ ਕੀ ਕਿਆ ਬਾਤ ਹੈ ਜੀ ਵੀਰ ਜੀ ਇਹ ਤੁਸੀਂ ਦੇਖੋ ਕਿ ਇਹ ਤੁਹਾਡੀ ਜਿਹੜੀ ਦਾਦਾ ਹੈ ਉਹਨਾਂ ਦੇ ਜਿਹੜੇ ਵਾਲਦ ਨੇ ਤਾਂ ਉਹਨਾਂ ਦੀਆਂ ਭੂਆ ਜਿਹੜੀਆਂ ਨੇ ਦੋਵੇਂ ਉਹਨਾਂ ਦੇ ਨਾਮ 'ਤੇ ਦੱਸ ਰਹੇ ਨੇ ਕਿ ਬੁੱਧੋ ਕੀ ਔਰ ਭਾਗੋ ਕੀ ਯਾਨੀ ਕਿ ਹੁਣ ਉਹਨਾਂ ਦੇ ਨਾਮ ਜਿਹੜੇ ਹੋਣਗੇ ਉਹਨਾਂ ਦੇ ਨਿੱਕ ਨੇਮਸ ਦੇ ਉੱਤੇ ਇਹ ਜਿਹੜੇ ਨੇ ਜਿਸ ਤਰ੍ਹਾਂ ਮੈਂ ਪਿੱਛੇ ਦੱਸਿਆ ਸੀ ਤੁਹਾਨੂੰ ਸੌਕਣ ਵਿੰਡ ਕਿ ਇੱਕ ਜਗੀਰਦਾਰ ਸਨ ਅਤੇ ਉਹਨਾਂ ਦੀ ਧੀ ਦਾ ਨਾਂ ਸੀ ਕੁਛ ਸੀ ਅਤੇ ਉਹਦੇ ਨਾਮ ਦੇ ਉੱਤੇ ਸੌਕਣ ਵਿੰਡ ਜਿਹੜਾ ਸੀ ਉਹ ਜਗ੍ਹਾ ਦਾ ਨਾਮ ਰੱਖਿਆ ਈਸਟ ਲਾਹੌਰ ਮਹਿਨਾਹਲਾ ਦੇ ਕੋਲ ਹੈ ਇਸੇ ਤਰ੍ਹਾਂ ਹੀ ਹੁਣ ਦੱਸ ਰਹੇ ਨੇ ਕਿ ਦੋ ਭੈਣਾਂ ਦੇ ਨਾਮ ਦੇ ਉੱਤੇ ਜਿਹੜੇ ਨੇ ਇਹ ਪਿੰਡ ਵਸੇ ਨੇ ਇੱਕ ਬੁੱਧੋ ਕੀ ਔਰ ਦੂਸਰਾ ਭਾਗੋ ਕੀ ਜਿਵੇਂ ਰਾਏ ਪਿੰਡ ਜਿਹਨੂੰ ਕਹਿੰਦੇ ਨੇ ਜੀ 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 ਬਿਲਕੁਲ ਜੀ ਜੀ ਤਾਂ ਫਿਰ ਹਾਜ਼ਰ ਹੋਵਾਂਗਾ ਕਿਸੇ ਹੋਰ ਖੋਰੇ ਸੱਚ ਨੂੰ ਲੈ ਕੇ ਔਰ ਕਿਸੇ ਹੋਰ ਖਾਲਸਾ ਰਾਜ ਫੁੱਟਸਟੈਪਸ ਨੂੰ ਲੈ ਕੇ ਹਾਜ਼ਰ ਹੋਵਾਂਗਾ ਤੁਸੀਂ ਦੇਖ ਰਹੇ ਹੋ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ